ਭਾਈ ਗੁਰਪ੍ਰੀਤ ਸਿੰਘ ਰੰਧਾਵਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਪ੍ਰੀਤ ਸਿੰਘ ਮਖੂ ਬੇਨਤੀ ਕਰ ਰਿਹਾ ਚੜ੍ਹਦੀ ਕਲਾ ਚੋ। ਜੀ ਭਾਈ ਸਾਹਿਬ, ਮੈਨੂੰ ਕੋਈ ਜਾਣਕਾਰੀਆਂ ਮੁਹੱਈਆ ਕਰਵਾਓ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋ ਜੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੱਲ ਦੋ ਬੜੀਆਂ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ, ਔਰ ਵਾਪਰੀਆਂ ਵੀ ਬੜੇ ਵੱਡੇ ਅਸਥਾਨਾਂ ਦੇ ਉੱਤੇ। ਜੀ ਜੇ ਗੱਲ ਕਰੀਏ ਪਾਵਨ ਅਸਥਾਨ ਦਰਬਾਰ ਸਾਹਿਬ, ਜਿੱਥੇ ਪੂਰੇ ਇਕੱਲੇ ਸਿੱਖਾਂ ਦੀ ਆਸਥਾ ਨਹੀਂ ਹੈ, ਹਰ ਧਰਮ ਦੇ ਲੋਕ ਉੱਥੇ ਆਸਥਾ ਰੱਖਦੇ ਨੇ ਪਾਵਨ ਅਸਥਾਨ ਦੇ ਉੱਤੇ। ਜੀ ਸ਼ਰੇਆਮ ਇੱਕ ਬੀਬੀ ਆਉਂਦੀ ਹੈ, ਪ੍ਰਕਰਮਾ ਦੇ ਵਿੱਚ ਯੋਗਾ ਕਰਦੀ ਹੈ, ਯੋਗਾ ਕਰਕੇ ਤਸਵੀਰਾਂ ਕਰਾਉਂਦੀ ਹੈ ਤੇ ਅਪਲੋਡ ਕਰ ਦਿੰਦੀ ਹੈ ਇੰਸਟਾ ਦੇ ਉੱਪਰ। ਉਹ ਪੂਰੇ ਵਿਸ਼ਵ ਦੇ ਵਿੱਚ ਇੱਕ ਮੈਸੇਜ ਚਲਾ ਗਿਆ ਵੀ ਯੋਗਾ ਡੇ ਦੇ ਉੱਪਰ ਦਰਬਾਰ ਸਾਹਿਬ ਦੇ ਵਿੱਚ ਵੀ ਹੋਇਆ ਯੋਗਾ। ਹੁਣ ਸਮਝ ਇਹ ਨਹੀਂ ਆ ਰਹੀ ਵੀ ਪ੍ਰਬੰਧਾਂ ਦੀ ਏਡੀ ਵੱਡੀ ਘਾਟ ਕਿਉਂ ਆ ਗਈ। ਜੇ ਗੱਲ ਕਰੀਏ ਤਾਂ ਤੁਹਾਡੇ ਵਰਗੇ ਸੂਝਵਾਨ ਸ਼ਖਸ ਜਿਹੜੇ ਨੇ, ਤੁਹਾਡੇ ਨਾਮ ਨਾਲ ਮਹਾਂਪੁਰਸ਼ਾਂ ਦਾ ਨਾਮ ਵੀ ਜੁੜਿਆ ਹੋਇਆ ਆ, SDPC ਮੈਂਬਰ ਹੋ ਤੁਸੀਂ, ਸਮੇਂ ਸਮੇਂ ਦੇ ਉੱਪਰ ਮੁੱਦੇ ਚੱਕਦੇ ਹੋ, ਤੇ ਏਡੀ ਵੱਡੀ ਘਟਨਾ ਵਾਪਰ ਗਈ ਹੈ ਤੇ ਮੈਂ ਹੈਰਾਨ ਸਾਂ ਵੀ ਮੇਰੇ ਖਿਆਲ ਇਸ ਘਟਨਾ ਦੇ ਉੱਪਰ ਤੁਸੀਂ ਵੀ ਨਹੀਂ ਬੋਲੇ। ਨਹੀਂ, ਮੈਂ ਥੋੜਾ ਕਿਤੇ ਬਿਜ਼ੀ ਸੀਗਾ। ਤੁਸੀਂ ਗੱਲ ਇਹ ਹੈ ਵੀ ਸਾਡੇ ਕੋਲ ਇੱਕ ਬੋਲਣ ਤੋਂ ਬਿਨਾ ਅਸੀਂ ਹੁਣ ਇਹ ਬਹਾਦਰੀ ਹੋਰ ਕੋਈ ਸਮਝਦੀ ਵੀ ਹੈ ਨਹੀਂ ਜੀ। ਘਟਨਾ ਹੋਈ ਤੋਂ ਬਾਅਦ ਅਸੀਂ ਬਿਆਨ ਦੇਣ ਤੱਕ ਹੀ, ਬਿਆਨ ਦੇ ਕੇ ਹੀ ਅਸੀਂ ਸਮਝਦੇ ਹਾਂ ਕਿ ਅਸੀਂ ਬਹੁਤ ਵੱਡੇ ਸ਼ੇਰ ਬਣ ਗਏ ਹਾਂ ਜੀ। ਮੈਨੂੰ ਦੱਸੋ, ਪਿਛਲੇ 3-4 ਸਾਲਾਂ ਦੀਆਂ ਵੱਡੀਆਂ ਵੱਡੀਆਂ ਘਟਨਾਵਾਂ ਦੇ ਸਿੱਖਾਂ ਨੇ ਸਿਵਾਏ ਬਿਆਨਾਂ ਤੋਂ ਕੀਤਾ ਕੀ ਆ? ਭਾਵੇਂ ਮੈਂ ਆ ਤੇ ਭਾਵੇਂ ਕੋਈ ਹੋਰ ਆ ਜੀ, ਠੀਕ ਹੈ। ਤੋ ਇਸ ਕਰਕੇ ਬਿਆਨ ਕੀ ਹੁੰਦਾ, ਮੈਨੂੰ ਇਹ ਗੱਲ ਦੱਸੋ ਜੀ। ਬਿਆਨ ਨਹੀਂ, ਪਰ ਬਾਬਾ ਜੀ ਚਲੋ ਬਿਆਨ ਨਹੀਂ, ਪਰ ਮੈਂ ਕਹਿੰਦਾ ਕਾਰਵਾਈ ਵੀ ਕਰਦੇ ਹੋ। ਹੁਣ ਮੈਂ ਬਿਆਨ ਦੇ ਸਕਦਾ ਵਾਂ ਕਿਉਂਕਿ ਮੈਂ SDPC ਮੈਂਬਰ ਨਹੀਂ ਆ, ਮੈਂ ਬਿਆਨ ਦੇ ਸਕਦਾ, ਮੈਂ ਲੋਕਾਂ ਨੂੰ ਅਵੇਅਰ ਕਰ ਸਕਦਾ ਵਾਂ। ਪਰ ਤੁਸੀਂ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਚੁਣੇ ਹੋਏ ਮੈਂਬਰ ਹੋ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਏਡੀ ਵੱਡੀ ਕਤਾਹੀ ਹੋ ਗਈ ਹੈ, ਫਿਰ ਅਸੀਂ ਕਿਹਨਾਂ ਨੂੰ ਬਾਬਾ ਜੀ ਪੁੱਛਾਂਗੇ? ਨਹੀਂ, ਬਿਲਕੁਲ ਪੁੱਛਣਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਜਿਨ੍ਹਾਂ ਦੇ ਕੋਲ ਇਹ ਇਸ ਟਾਈਮ ਵੱਡੇ ਵੱਡੇ ਜਰਨੈਲਾਂ ਦੇ ਕੋਲ ਇਹ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ, ਜਿਹੜੇ ਸੇਵਾਦਾਰ ਨਿਯੁਕਤ ਕਰਦੇ ਨੇ, ਜਿਹੜੇ ਬਦਲੀਆਂ ਕਰਦੇ ਨੇ, ਜਿਹੜੇ ਲਾਉਂਦੇ ਨੇ, ਜਿਹੜੇ ਹਟਾਉਂਦੇ ਨੇ, ਅਸੀਂ ਉਹਨਾਂ ਵਿੱਚੋਂ ਨਹੀਂ ਹੈਗੇ। ਅਸੀਂ ਬਸ ਇੰਨਾ ਕੁ ਫਰਕ ਹੈ ਕਿ ਅਵਤਾਰ ਹਰਪ੍ਰੀਤ ਸਿੰਘ ਕੋਲ ਕੈਮਰਾ ਤੇ ਮੈਂ ਹੈਗਾ, ਤੇ ਸਾਨੂੰ ਕਦੇ ਸਾਡਾ ਆਪਣਾ ਲੱਗ ਜਾਂਦਾ ਤੇ ਕਦੇ ਨਹੀਂ ਲੱਗ ਜਾਂਦਾ, ਪੇਸ਼ੰਟ ਫਰਕ ਵੀ ਹੈ, ਠੀਕ ਹੈ। ਇਹ ਗੱਲ ਮੈਂ ਬੇਸਿਕਲੀ ਅੱਜ ਤੱਕ ਕਦੇ ਨਹੀਂ ਇਸ ਗੱਲ ਦੀ ਕੁਤਾਹੀ ਕੀਤੀ, ਹੁਣ ਵੀ ਬੋਲਣ ਵਾਸਤੇ ਹੀ ਤੁਹਾਡੇ ਨਾਲ ਤੁਹਾਡੇ ਸਾਹਮਣੇ ਹੋਣਾ। ਜੇ ਬੋਲਣ ਤੋਂ ਬੰਦਾ ਟਲਦਾ ਹੋਵੇ ਤਾਂ ਸੌਗਾ ਨਾ ਹੋਰ ਮਾਰ। ਬਿਲਕੁਲ, ਮੈਂ ਚਾਹਾਂਗਾ ਵੀ ਇੱਕ ਕਤਾਈ ਬਾਰੇ ਆਪਾਂ ਥੋੜਾ ਜਾਈਏ ਬਾਬਾ ਜੀ। ਤੇ ਬੇਨਤੀ ਇਹ ਆ, ਮੈਂ ਪਿਛਲੇ ਸਮੇਂ ਦੇ ਵਿੱਚ ਇੱਕ ਗੱਲ ਤਰੀਕੇ ਨਾਲ ਰੱਖੀ ਸੀ, ਤੁਸੀਂ ਵੀ ਸੁਣੀ ਹੋਵੇ ਜੀ, ਕਿ ਹਰਿਮੰਦਰ ਸਾਹਿਬ ਇਹ ਸਿੱਖਾਂ ਦਾ ਕੇਂਦਰੀ ਸਥਾਨ ਹੈ ਜੀ, ਇਹਦਾ ਪ੍ਰਬੰਧ ਸਿੱਖਾਂ ਕੋਲ ਆ ਜੀ। ਇਹ ਅਸੀਂ 1 ਨਹੀਂ 2 ਨਹੀਂ 10 20 30 ਪਤਾ ਨਹੀਂ ਇਹ ਕਦੋਂ ਤੋਂ ਹਮੇਸ਼ਾ ਅਸੀਂ ਇਹ ਪ੍ਰਚਾਰਿਆ ਜੀ, ਇਹ ਸਾਰਿਆਂ ਵਾਸਤੇ ਖੁੱਲ੍ਹਾ, ਬਿਲਕੁਲ ਇਹ ਦਰਸ਼ਨਾਂ ਵਾਸਤੇ ਖੁੱਲ੍ਹਾ, ਇਹ ਇਸ਼ਨਾਨ ਵਾਸਤੇ ਖੁੱਲ੍ਹਾ, ਇਹ ਲੰਗਰ ਛਕਣ ਵਾਸਤੇ ਖੁੱਲ੍ਹਾ, ਇਹ ਇੱਥੇ ਤੁਸੀਂ ਅਰਦਾਸਾਂ ਕਰੋ ਉਹਦੇ ਲਈ ਖੁੱਲ੍ਹਾ, ਪਰ ਇਹਦਾ ਪ੍ਰਬੰਧ ਉਸੇ ਤਰ੍ਹਾਂ ਚੱਲੇਗਾ ਜਿਵੇਂ ਜੋ ਸਿੱਖ ਕੌਮ ਦੀ ਜਿਹੜੀ ਇਹ ਮਰਜ਼ਾਦਾ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤੀ ਹੋਈ ਹੈ ਜੀ। ਜਦੋਂ ਅਸੀਂ ਆਪਣੇ ਪ੍ਰਚਾਰ ਦੇ ਵਿੱਚ ਇਹ ਗੱਲ ਨੂੰ ਹੀ ਖੁੱਲ੍ਹਾ ਦੇ ਦਿੱਤੀ, ਇਸ ਕਰਕੇ ਅੱਜ ਇੱਥੇ ਯੋਗਾ ਹੋ ਗਿਆ ਤੇ ਕੁਝ ਸਾਲ ਪਹਿਲਾਂ ਇੱਥੇ ਨਵਾਜ਼ ਪੜ੍ਹੀ ਗਈ ਸੀ ਜੀ। ਮੈਂ ਅੱਜ ਇਸ, ਦੇਖੋ ਪਹਿਲੀ ਤਾਂ ਗੱਲ, ਮੈਂ ਇਹਨੂੰ ਸਖ਼ਤ ਸ਼ਬਦਾਂ ਵਿੱਚ ਕੰਡੈਮ ਕਰਦਾ, ਪਰ ਇਹ ਵਾਕਈ ਇਹ ਬਿਲਕੁਲ ਇਹ ਜਿਹੜੀ ਉਹ ਜਿੰਨਾ ਕੁ ਨੂੰ ਆਪਾਂ ਦੇਖ ਰਹੇ ਹਾਂ ਉਹਦੇ ਵਿੱਚ ਸਪਸ਼ਟ ਇਹੀ ਗੱਲ ਹੈ ਵੀ ਇਹ ਚਿੜਾਉਣ ਵਾਲੀ ਗੱਲ ਆ। ਬਾਬਾ ਜੀ, ਇੱਕ ਬੀਬੀ ਸ਼ਰੇਆਮ ਆਉਂਦੀ ਹੈ, 1200 ਕਿਲੋਮੀਟਰ ਦਾ ਸਫ਼ਰ ਕਰਦੀ ਹੈ, ਮੱਥਾ ਟੇਕਦੀ ਨਹੀਂ ਹੈ,
ਆ ਕੇ ਯੋਗਾ ਕਰਕੇ ਚਲੀ ਜਾਂਦੀ ਹੈ, ਕੱਲ੍ਹ ਨੂੰ ਕੋਈ ਪ੍ਰਕਰਮਾ ਦੇ ਵਿੱਚ ਹਵਨ ਕਰਕੇ ਚਲਾ ਜਾਏਗਾ, ਪਰਸੋਂ ਕੁਝ ਹੋਰ ਕਰਕੇ ਚਲਾ ਜਾਏਗਾ, ਪਰਸੋਂ ਕੋਈ ਅਣਸਖਾਮੀ ਘਟਨਾ ਵਾਪਰ ਜਾਏਗੀ। ਇੱਥੇ ਟਾਸਕ ਫੋਰਸ ਕਿੱਥੇ ਸੀ, ਕੈਮਰੇ ਕਿੱਥੇ ਸੀ, ਪ੍ਰਬੰਧ ਕਿੱਥੇ ਸੀ ਸਾਰਾ? ਬਿਲਕੁਲ, ਮੈਂ ਇਹ ਕਹਿਣਾ ਕਿ ਨਵਾਜ਼ ਪੜ੍ਹੀ ਜਾ ਚੁੱਕੀ ਹੈ, ਯੋਗਾ ਹੋ ਗਿਆ, ਬਸ ਹੁਣ ਹਵਨੇ ਬਾਕੀ ਹੈ ਜੀ। ਪਰ ਮੈਂ ਪੁੱਛਦਾ, ਮੈਂ ਇਸ ਗੱਲ ਤੇ ਆਉਣ ਤੋਂ ਪਹਿਲਾਂ ਮੇਰਾ ਇਹ ਸਵਾਲ ਹੈ ਕਿ ਜਿਸ ਦਿਨ ਹਰਿਮੰਦਰ ਸਾਹਿਬ ਦੇ ਇਸ ਚੌਗਰਦੇ ਦੇ ਵਿੱਚ ਨਵਾਜ਼ ਪੜ੍ਹੀ ਗਈ ਸੀ, ਇਹ ਕਹਿ ਕੇ ਕਿ ਸਾਡਾ ਭਾਈਚਾਰਕ ਸਾਂਝ ਆ, ਮੇਰਾ ਖਿਆਲ ਜੇ ਸਿੱਖ ਉਸ ਦਿਨ ਥੋੜਾ ਜਿਹਾ ਸਹਿਣ ਲੈਂਦੇ, ਅੱਜ ਸਾਨੂੰ ਆਹ ਦਿਨ ਨਾ ਦੇਖਣਾ ਪੈਂਦਾ ਜੀ। ਅੱਜ ਜਾਗ ਪਏ ਆ, ਅੱਜ ਅਸੀਂ ਬੋਲ ਪਿਆ, ਤਾਂ ਹੋ ਸਕਦਾ ਹੁਣ ਕੱਲ ਨੂੰ ਉੱਥੇ ਈਸਾਈ ਆ ਕੇ ਨਹੀਂ ਇਹ ਕੁਛ ਕਰਨਗੇ ਜੀ, ਕਿਉਂਕਿ ਜਿੰਨਾ ਅਸੀਂ ਮਤਲਬ ਇਸ ਗੱਲ ਨੂੰ ਨਿਸਲ ਹੋਏ ਰਹੇ ਆ, ਇਹ ਉਹਦੇ ਨਤੀਜੇ ਨੇ, ਉਹਦੇ ਵਾਰ ਵਾਰ ਨਤੀਜੇ ਨੇ। ਹੁਣ ਅੱਜ ਤੱਕ ਕਿਸੇ ਨੇ ਦੇਖੋ, ਗੁਰੂ ਘਰ ਸਾਰੇ ਧਰਮਾਂ ਦਾ ਜਿਹੜਾ ਸਨਮਾਨ ਕਰਦਾ, ਇਤਿਹਾਸ ਦੇ ਵਿੱਚ ਵਾਰ ਵਾਰ ਜ਼ਿਕਰ ਆਉਂਦੇ ਨੇ ਜੀ, ਪਰ ਕਿਤੇ ਵੀ ਇਹ ਨਹੀਂ ਹੈ ਕਿ ਅੱਜ ਸਿੱਖ ਜਾ ਕੇ ਮੰਦਰਾਂ ਦੇ ਵਿੱਚ ਜਾਂ ਮਸੀਦਾਂ ਦੇ ਵਿੱਚ ਅਸੀਂ ਆਪਣਾ ਜਾ ਕੇ ਥੋਪਾਂਗੇ ਆਪਣੀ ਗੱਲ ਜੀ। ਅਸੀਂ ਕਤਾ ਹੀ ਇਸ ਕਰਕੇ ਅਸੀਂ ਕਿਸੇ ਸਿੱਖ ਨੂੰ ਇਜਾਜ਼ਤ ਵੀ ਨਹੀਂ ਦਿੰਦੇ ਹੈਗੇ ਕਿ ਸਿੱਖ ਹੋ ਕੇ ਤੂੰ ਇਹ ਗੱਲ ਕਰੇ, ਇਹ ਗਲਤ ਗੱਲ ਹੈ ਜੀ, ਤੂੰ ਕਿਸੇ ਦੇ ਵਿੱਚ ਜਾ ਕੇ ਖੱਲੜ ਪਾਵੇਂ। ਮੇਰਾ ਕਹਿਣ ਦਾ ਮਤਲਬ ਇਹ ਹੈ, ਇਹ ਜਿੱਥੇ ਪ੍ਰਬੰਧ ਦਾ ਇਹ ਫੇਲੀਅਰ ਹੋਇਆ ਹੈ ਸ਼੍ਰੋਮਣੀ ਕਮੇਟੀ ਦਾ, ਇਹ ਅੱਜ ਨਹੀਂ ਫੇਲੀਅਰ ਹੋਇਆ, ਅੱਜ ਤਾਂ ਸਿਰਫ ਇਹ ਹੈ ਕਿ ਉਹ ਬੀਬੀ ਨੇ ਇੰਸਟਾਗ੍ਰਾਮ ਤੇ ਪਾਤੀ ਤੇ ਹਲਾ ਲਲਾ ਹੋ ਗਈ। ਜਿੱਦਣ ਨਵਾਜ਼ ਪੜ੍ਹੀ ਸੀ ਉਦਣ ਅਸੀਂ ਚੁੱਪ ਕਿਉਂ ਰਹੇ? ਉਦਣ ਵੀ ਅਸੀਂ ਬੋਲੇ ਹਾਂ, ਪਰ ਉਦਣ ਵੱਡੇ ਵੱਡੇ ਚਿਹਰੇ ਨਹੀਂ ਸੀ ਬੋਲੇ, ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਕਿਹਾ ਜਾ ਰਿਹਾ ਆ ਵੀ ਨਮਾਜ਼ ਪੜ੍ਹਵਾਉਣ ਦੇ ਵਿੱਚ ਹੱਥ ਰਿਹਾ ਆ। ਗੱਲ ਇਹੀ ਆ, ਤੇ ਉਸ ਵਕਤ ਜਿਹੜਾ ਸ਼੍ਰੋਮਣੀ ਕਮੇਟੀ ਦਾ, ਮੈਂ ਸਮਝਦਾ ਕਿ ਇਹ ਦੋਨੇ ਗੱਲਾਂ ਦੇ ਵਿੱਚ ਉਹਨੇ ਰਾਹ ਬਣਾਇਆ, ਤੇ ਆ ਉਸ ਰਾਹ ਤੇ ਚੱਲ ਕੇ ਬੀਬੀ ਨੇ ਆ ਕੇ ਮਤਲਬ ਉਹਨੂੰ ਅੱਗੇ ਹੋਰ ਵਧਾਤਾ ਜੀ। ਜੇ ਉਸ ਵਕਤ ਸਟੈਂਡ ਲਿਆ ਹੁੰਦਾ, ਉਸ ਵਕਤ ਇਹ ਮੈਸੇਜ ਦਿਆ ਹੁੰਦਾ, ਤਾਂ ਇਸ ਬੀਬੀ ਦੀ ਇਹ ਜ਼ੁਰਤ ਨਾ ਪੈਂਦੀ ਜੀ। ਦੂਸਰੀ ਗੱਲ, ਇਹ ਬਿਲਕੁਲ ਨਹੀਂ ਕਹੀ ਜਾ ਸਕਦੀ ਕਿ ਇਹ ਬੀਬੀ ਕੋਈ ਆਮ, ਤੁਸੀਂ ਇੱਕ ਚੀਜ਼ ਦੇਖੋ, ਉਹਦੀ ਹਰਿਮੰਦਰ ਸਾਹਿਬ ਵੱਲ ਪਿੱਠ ਆ ਰਹੀ ਹੈ ਫੋਟੋ ਦੇ ਵਿੱਚ ਜੀ, ਬਿਲਕੁਲ ਆ ਰਹੀ ਹੈ ਜੀ। ਉਹਦਾ ਹਰਿਮੰਦਰ ਸਾਹਿਬ ਵੱਲ ਮੂੰਹ ਹੁੰਦਾ ਨਾ, ਚੌਂਕੜਾ ਮਾਰ ਕੇ ਬੈਠੀ ਹੁੰਦੀ, ਤਾਂ ਅਸੀਂ ਨਹੀਂ ਸੀ ਉਹਦੇ ਤੇ ਕਹਿ ਸਕਦੇ, ਜੇ ਅਸੀਂ ਫਿਰ ਇਤਰਾਜ਼ ਕਰਦੇ ਅਸੀਂ ਗਲਤ ਹੁੰਦੇ ਜੀ। ਉਹਦਾ ਇੱਕ ਜਿਹੜਾ ਆਸਣ ਕੀਤਾ ਹੋਇਆ ਜੀ, ਜਿਹੜਾ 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 ਸਿਰ ਭਾਰ ਵਾਲਾ, ਸਿਰ ਧਰਤੀ ਤੇ ਜਿਹੜੇ ਪੈਰ ਉੱਪਰ ਨੇ ਉਹ ਆਸਣ, ਤੇ ਹਰਿਮੰਦਰ ਸਾਹਿਬ ਵੱਲ ਪਿੱਠ, ਇਤੋਂ ਵੱਡਾ ਹੋਰ ਮੈਂ ਕਹਿੰਦਾ ਵੀ ਸਾਡੇ ਸਾਡੇ ਦੀ ਨਮੋਸ਼ੀ ਤੇ ਸਾਡੇ ਲਈ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਨਹੀਂ, ਜੇ ਕੋਈ ਮਾੜਾ ਜਿਹਾ ਵੀ ਕਿਤੇ ਉੱਥੇ ਕੋਈ ਹੋਰ ਕਤਾ ਹੀ ਹੋ ਜਾਂਦੀ ਹੈ, ਤੇ ਇਹ ਕੁੱਟ ਕੁੱਟ ਕੇ ਮਾਰ ਦਿੰਦੇ ਨੇ। ਤੇ ਹੁਣ ਏਡੀ ਵੱਡੀ ਬੀਬੀ ਸ਼ਰੇਆਮ ਕਰਕੇ ਗਈ ਹੈ, ਮੈਨੂੰ ਸਮਝ ਨਹੀਂ ਆ ਰਹੀ ਵੀ ਕਿਸੇ ਨੂੰ ਦੱਸਿਆ ਨਹੀਂ, ਸੇਵਾਦਾਰ ਕਿੱਥੇ ਸੀ, ਦੂਜਾ ਕਿੱਥੇ ਸੀ, ਪ੍ਰਬੰਧ ਕਿੱਥੇ ਸੀ, ਕੈਮਰੇ ਕਿੱਥੇ ਸੀ, ਇੱਥੇ ਮੀਡੀਆ ਤੇ ਵੀ ਸਵਾਲ ਆ ਜਾਂਦਾ ਆ। ਪਰ ਬਾਬਾ ਜੀ ਹੈਰਾਨਗੀ, ਨਾ ਤੇ ਕੋਈ SCP 'ਚ ਤਾਂ ਪ੍ਰਚਾਰਕ ਬੋਲਿਆ, ਬੇਨਤੀ ਹੈ ਮੇਰੀ, ਮੈਂ ਬੜੇ ਚਿੱਟੇ ਸ਼ਬਦਾਂ ਵਿੱਚ ਕਹਿ ਰਿਹਾ ਵਾਂ, ਜਿਹੜੇ ਵੱਡੇ ਆਪਣੇ ਨਾਮ ਨਾਲ ਮੁੱਖ ਪ੍ਰਚਾਰਕ ਲਿਖਵਾਉਂਦੇ ਨੇ, ਬੇੜਾ ਗਰਕ ਉਹਨਾਂ ਦਾ ਵੀ ਹੋ ਗਿਆ ਜਬਾਨ, ਉਹਨਾਂ ਦੀ ਵੀ ਨਿਕਲਦੀ ਪਈ। ਏਡੀ ਵੱਡੀ ਘਟਨਾ ਵਾਪਰ ਗਈ, ਦੂਜੀ ਘਟਨਾ ਜਿਹੜੀ ਹੈ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਵਾਪਰੀ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ, ਤੇ ਦੋਵੇਂ ਮੇਨ ਅਸਥਾਨ ਨੇ। ਹੁਣ ਇੱਥੇ ਮੈਨੂੰ ਛੋਟੀ ਜਿਹੀ ਇੱਕ ਬੇਨਤੀ ਮੈਂ ਪੁੱਛਣੀ ਚਾਹੁੰਦਾ ਵਾਂ, ਇਹ ਬੀਬੀ ਜੋ ਕੀਤਾ ਬੀਬੀ ਕਰਨ ਤੋਂ ਬਾਅਦ ਚਲੀ ਗਈ, ਤੇ ਇਹਨਾਂ ਨੇ ਕੀ ਕੀਤਾ ਵੀ ਸੇਵਾਦਾਰ ਦੀ ਦੋ ਕੱਢ ਦਿੱਤੇ ਨੇ, ਇੱਕ ਦੀ ਬਦਲੀ ਕਰ ਦਿੱਤੀ ਹੈ, ਇਹ ਅੱਖਾਂ ਦੀਆਂ ਪੂੰਝਦੇ ਪਏ ਨੇ, ਇਹਦੇ ਨਾਲ ਤੁਹਾਨੂੰ ਲੱਗਦਾ ਮਸਲਾ ਹੱਲ ਹੋ ਜਾਏਗਾ? ਹੁਣ ਕੁਛ ਲੋਕ ਇੱਥੋਂ ਤੱਕ ਵੀ ਕਹਿ ਰਹੇ ਨੇ, ਕਹਿੰਦੇ ਬੀਬੀ ਨੇ ਮਾਫ਼ੀ ਮੰਗ ਲਈ, ਸ਼੍ਰੋਮਣੀ ਕਮੇਟੀ ਮਾਫ਼ੀ ਕਦੋਂ ਮੰਗੇਗੀ? ਦੇਖੋ ਗੱਲ ਇਹ ਆ, ਪਹਿਲੀ ਤਾਂ ਗੱਲ, ਵਾਰ ਵਾਰ ਇਹ ਸਿੱਖਾਂ ਨੂੰ ਇਹ ਬੇਨਤੀਆਂ ਕਿਉਂ ਕੀਤੀਆਂ ਜਾਂਦੀਆਂ ਨੇ ਕਿ ਭਾਈ ਆਪਣੇ ਪ੍ਰਬੰਧ ਦੇ ਵਿੱਚ ਤਬਦੀਲੀ ਲਿਆਉਣ ਦੀ ਲੋੜ ਆ, ਜਿਵੇਂ ਖੜਾ ਪਾਣੀ ਜਿਹੜਾ ਨਾ ਉਹ ਵੀ ਠੀਕ ਨਹੀਂ ਰਹਿੰਦਾ। ਮੈਂ ਹੁਣ ਉਸ ਵਚਨ ਨਹੀਂ ਗੱਲ ਕਹਿਣੀ ਚਾਹੁੰਦਾ ਆਪਣੇ ਅੱਖਰ ਤੋਂ, ਕਿਉਂਕਿ ਸਾਡੀ ਸੰਸਥਾ ਬੜੀ ਪਵਿੱਤਰ ਹੈ, ਸਿੱਖਾਂ ਦੇ ਲਹੂ ਨੇ, ਅੱਜ ਇਹਦੇ ਵਿੱਚ 90% ਉਹ ਲੋਕ ਬੈਠੇ ਨੇ
ਕਿ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਸਿਰਫ ਆਪਣਾ ਇੱਕ ਕਿਸੇ ਨੇ ਰੋਜੀ ਦਾ ਧੰਦਾ ਬਣਾਇਆ ਹੋਇਆ, ਕਿਸੇ ਨੇ ਆਪਣਾ ਪੋਲੀਟੀਕਲ ਧੰਦਾ ਬਣਾਇਆ ਹੋਇਆ, 10% ਲੋਕ ਨਿਕਲਣਗੇ ਜਿਹੜੇ ਕੋਈ ਪੂਰੀ ਗੁਰੂ ਸੇਵਾ ਭਾਵਨਾ ਦੇ ਅੰਦਰ ਜਿਹੜੇ ਲੱਗੇ ਹੋਏ ਨੇ, ਜਿੱਥੇ ਮੈਂਬਰਾਂ ਦਾ ਹਾਲ ਮਾੜੇ ਹੋਏ ਨੇ ਉੱਥੇ ਵਿੱਚ ਮੁਲਾਜ਼ਮਾਂ ਦੇ ਵੀ ਹੋਏ ਹੋਏ ਨੇ, ਧੰਦਾ ਇਹ ਨਹੀਂ ਤੁਸੀਂ। ਤੇ ਤੀਸਰੀ ਧਿਰ ਜਿਹੜੀ ਹੈ ਪੋਲੀਟੀਕਲ ਹੈ। ਇਹ ਤਿੰਨ ਤਰ੍ਹਾਂ ਦਾ ਘੁਣ ਜਿਹੜਾ ਇਸ ਵਕਤ ਇਸ ਕਮੇਟੀ ਨੂੰ ਜਿਹੜਾ ਉਹ ਲੱਗ ਗਿਆ। ਤੇ ਇਹ ਤੁਸੀਂ ਦੇਖੋ ਕਿ 2015 ਤੋਂ ਬਾਅਦ ਜਦੋਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਤੁਸੀਂ ਜਦੋਂ ਉਸ ਬੇਅਦਬੀ ਦੇ ਉੱਤੋਂ ਸ਼੍ਰੋਮਣੀ ਕਮੇਟੀ ਅੱਜ ਤੱਕ ਕੋਈ ਐਕਸ਼ਨ ਨਾਲ ਕਰ ਸਕੀ, ਬਲਕਿ ਸਿਰਸੇ ਸਾਹ ਦੀਆਂ ਮਾਫੀਆਂ ਤੇ ਜਦੋਂ ਇਹਨਾਂ ਨੇ ਜਕਾਰੇ ਛੱਡੇ, ਤੁਸੀਂ ਉਹਨਾਂ ਤੋਂ ਕੀ ਆਸ ਰੱਖਦੇ ਹੋ, ਕੀ ਕਰ ਸਕਦੇ ਨੇ? ਪਰ ਹੁਣ ਜਿਹੜਾ ਇਹ ਮਸਲਾ, ਮੇਰਾ ਕਹਿਣ ਦਾ ਮਤਲਬ ਇੱਕੋ ਆ ਕਿ ਇਹ ਜਿਹੜੇ ਰਾਹ ਬਣੇ ਨੇ ਉਹਨਾਂ ਰਾਹਾਂ ਤੋਂ ਹੁਣ ਅੱਗੇ ਇਹ ਇੱਕ ਬੜਾ ਸੌਖਾ ਜਿਹਾ ਕੰਮ ਹੋ ਗਿਆ ਕਿ ਅਪਮਾਨ ਕਰਕੇ ਉਦੋਂ ਬਾਅਦ ਕਹਿ ਦਿਓ ਮਤਲਬ ਕਿ ਸਾਤੋਂ ਜਿਹੜੀ ਹੈ ਗਲਤੀ ਹੋ ਗਈ। ਬਾਬਾ ਜੀ, ਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਕਹਿ ਦਿਓ ਗਲਤੀ ਹੋ ਗਈ, ਪਰ ਮੈਸੇਜ ਤੇ ਪੂਰੇ ਵਿਸ਼ਵ ਦੇ ਵਿੱਚ ਚਲਾ ਗਿਆ ਨਾ, ਪਾਵਨ ਸਥਾਨ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਲੱਤਾਂ ਚੁੱਕ ਕੇ ਇੱਥੇ ਯੋਗਾ ਕੀਤਾ ਜਾ ਰਿਹਾ ਆ, ਤੇ ਇਹ ਮੈਸੇਜ ਸਾਡਾ ਕੀ ਚਲਾ ਗਿਆ, ਸਾਡੀ ਮਾਨ ਮਰਿਆਦਾ ਕਿਹੜੇ ਪਾਸੇ ਚਲੀ ਗਈ? ਅੱਗੇ ਤੋਂ ਐਸੀ ਘਟਨਾ ਨਾ ਵਾਪਰੇ, ਇਹਦੇ ਲਈ ਬਾਬਾ ਜੀ ਹੁਣ ਆਪਾਂ ਕੀ ਕਰਦੇ ਹਾਂ? ਉਹਦੇ ਲਈ ਤਾਂ ਮੈਂ ਇਹੀ ਕਹਿ ਸਕਦਾ ਕਿ ਜਿਹੜੀ ਪਹਿਰੇਦਾਰੀ ਤੁਸੀਂ ਕਰ ਰਹੇ ਹੋ ਜਾਂ ਬਹੁਤ ਸਾਰੇ ਸਿੱਖ ਕਰ ਰਹੇ ਨੇ, ਅੱਗੇ ਤੋਂ ਉੱਥੇ ਕਿਸੇ ਨੇ ਇਸ ਕਰਕੇ ਜ਼ਰੂਰਤ ਨਹੀਂ ਕਰਨੀ, ਜਿਸ ਤਰ੍ਹਾਂ ਦਾ ਸਿੱਖ ਕੌਮ ਨੇ ਇਹਦੇ 'ਤੇ ਰਿਐਕਟ ਕੀਤਾ ਪੂਰੇ ਵਿਸ਼ਵ ਦੇ ਵਿੱਚ। ਦੇਖੋ, ਮੇਰੇ ਲਈ ਖੁਸ਼ੀ ਦੀ ਗੱਲ ਹੈ, ਜਿੱਥੇ ਪ੍ਰਬੰਧ ਫੇਲ ਹੋਇਆ ਉੱਥੇ ਸਿੱਖ ਜਿਹੜੇ ਨੇ ਪੂਰੇ ਚਕੰਨੇ ਹੋਏ ਨੇ। ਪਰ ਮੈਂ ਇਸ ਗੱਲ ਦੀ ਗੱਲ ਸ਼ੁਰੂ ਕੀਤੀ ਸੀ ਵੀ ਜੇ ਤੁਸੀਂ ਉਦਣ ਚਕੰਨੇ ਹੋ ਜਾਂਦੇ ਨਾ ਜਿੱਦਣ ਨਵਾਜ਼ ਪੜ੍ਹੀ ਗਈ ਸੀ, ਤਾਂ ਇਹ ਦਿਨ ਆਉਣਾ ਨਹੀਂ ਸੀ। ਪਰ ਬਾਬਾ ਜੀ, ਤੁਸੀਂ SCPC ਮੈਂਬਰ ਹੋ, ਨਮਾਜ਼ ਪੜ੍ਹਵਾਉਣ ਦੇ ਵਿੱਚ ਕਿਹਨਾਂ ਦਾ ਯੋਗਦਾਨ ਸੀ? ਜਿਹਨਾਂ ਦਾ ਪ੍ਰਬੰਧ ਹੋਊਗਾ ਜੀ, ਇਹ ਤਾਂ ਤੁਹਾਨੂੰ ਵੀ ਪਤਾ ਵੀ ਸਾਡੇ ਹੱਥ 'ਚ ਕੀ ਆ, ਅਸੀਂ ਤਾਂ ਰੌਲਾ ਪਾਉਣੀਆਂ ਹੋਈਆਂ, ਤੁਸੀਂ ਜਿਹੜੀ ਬਾਹਰ ਕਰਕੇ ਪਾ ਦਿੰਦੇ, ਅਸੀਂ ਅੰਦਰ ਕਰਕੇ ਪਾ ਦਿੰਦੇ, ਇੰਨੀ ਫਰਕ ਆ ਜੀ। ਇਸ ਕਰਕੇ ਇਹ ਇਹ ਜਿਹੜੀਆਂ ਗੱਲਾਂ ਨੇ, ਮੈਂ ਇਹਨਾਂ ਨੂੰ ਦੇਖੋ, ਜਦੋਂ ਸਾਡੇ ਧਿਆਨ ਹੀ ਹੋਰੇ ਕੰਮਾਂ 'ਤੇ ਲੱਗੇ ਹੋਏ ਨੇ, ਸਾਨੂੰ ਕੋਈ ਕੰਮ ਕਰ ਲਓ ਸਾਡਾ ਉਹਦੇ 'ਤੇ ਕੋਈ, ਕਦੇ ਅਸੀਂ ਕਮੇਟੀਆਂ ਬਣਾ ਲਈਆਂ, ਕਮੇਟੀਆਂ ਦੀਆਂ ਰਿਪੋਰਟਾਂ ਲੈ ਲਈਆਂ, ਫਿਰ ਕਿੱਡਾ ਮਜ਼ਾਕ ਬਣਦਾ ਭੱਦਾ, ਇੱਕ ਸਬ ਕਮੇਟੀ ਬਣਾ ਲਈ, ਸਬ ਕਮੇਟੀ ਨੇ ਰਿਪੋਰਟ ਦੇ ਦਿੱਤੀ, ਮੁੜ ਕੇ ਪਿੱਛੋਂ ਕਿਸੇ ਲੀਡਰ ਦੀ ਸਿਫਾਰਿਸ਼ ਪੈ ਗਈ ਤੇ ਮੁੜ ਕੇ ਜਿਹੜੀ ਸਬ ਕਮੇਟੀ ਉਹ ਕੱਚ 'ਚ ਦੇ ਕੇ, ਮਤਲਬ ਇਹ ਆਪਣੀ ਹੀ ਬਣਾਈਆਂ ਹੋਈਆਂ ਸਬ ਕਮੇਟੀਆਂ ਦਾ ਆਪਣੀ ਇਹ ਇਹੋ ਜਿਹਾ ਗੋਰਖ ਧੰਦਾ ਜਿਹੜਾ ਇੱਥੇ ਇਹਦੇ ਵਿੱਚ ਚੱਲ ਰਿਹਾ। ਤੋ ਇਸ ਕਰਕੇ ਇਹ ਘਟਨਾ ਨੇ ਸਿੱਖਾਂ ਨੂੰ ਇਹ ਇੱਕ ਸੰਕੇਤ ਦਿੱਤਾ ਕਿ ਹਜੇ ਵੀ ਸੰਭਲ ਜਾਓ, ਆਪਣੇ ਗੁਰਧਾਮਾਂ ਦੇ ਪ੍ਰਬੰਧਾਂ ਵੱਲ ਧਿਆਨ ਦੇ ਦਿਓ। ਮੈਨੂੰ ਇਸ ਟਾਈਮ ਇਹ ਲੱਗ ਰਿਹਾ ਕਿ ਜਿੰਨਾ ਅਸੀਂ ਇੰਟਰਸਟ ਸਿਆਸਤ ਵੱਲ ਲੈ ਰਹੇ ਹਾਂ, ਜਿੰਨਾ ਅਸੀਂ ਹੋਰ ਗੱਲਾਂ ਵੱਲ ਰਹੇ ਨੇ, ਇਸ ਪਾਸੇ ਤੋਂ ਅਸੀਂ ਵੇਸਲੇ ਹੋਏ ਆ ਜੀ ਲਗਾਤਾਰ। ਬਾਦ ਦਸਤੂਰ ਜਿਹੜਾ, ਪਰ ਤੁਹਾਨੂੰ ਲੱਗਦਾ ਵੀ ਹੁਣ ਇੱਥੇ SCPC ਦਾ ਪ੍ਰਬੰਧ ਜਿੰਨਾਂ ਕੋਲ, ਉਹਨਾਂ ਨੂੰ ਸੰਗਤ ਕੋਲ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਹੈ ਤੇ ਨੈਤਿਕਤਾ ਦੇ ਆਧਾਰ ਦੇ ਉੱਪਰ ਪਾਸੇ ਹੋ ਜਾਣਾ ਚਾਹੀਦਾ? ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਨਹੀਂ ਗਏ, ਅੰਗ ਪਰਾਇਆਂ ਤੋਂ ਸਮਝ ਲਓ, ਤੁਸੀਂ ਉਹਨਾਂ ਦੀ ਕੀ ਆਸ ਰੱਖਦੇ ਹੋ ਵੀ ਉਹਨਾਂ ਦੀ ਮਾਫੀ ਤੇ ਜਾਂ ਉਹਨਾਂ ਦੀ ਕੋਈ ਨੈਤਿਕਤਾ ਅਜੇ ਬਚੀ ਹੋਈ ਹੈਗੀ ਹੈ ਜਿਹੜੀ ਆਪਾਂ ਆਸ ਰੱਖਦੇ ਜੀ? ਜੀ ਬਾਬਾ ਜੀ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਜੀ, ਜਲਦੀ ਤੁਹਾਡੇ ਨਾਲ ਕਿਸੇ ਹੋਰ ਮੁੱਦੇ ਤੇ ਗੱਲਬਾਤ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ।